नमस्कार, सत श्री अकाल। मैं एस्ट्रोलॉजर मनीषा कौशिक थोड़ा सारिया दा ज्योतिष दे सब तो खास ते पॉपुलर शो तुहाडे सितारे पीटीसी दे उत्ते तहे दिलों स्वागत करदी हां। अपने मेंटर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूंगी दिन दा पंचांग ते राशिफल। सब तो पहला अज दा पंचांग। अज है 9 अक्टूबर 2024 ते दिन है बुधवार यानी वेंसडे। शुक्ल पक्ष षष्ठी तिथि रहेगी दोपहर दे 12:10 तक। अज गणमूल जड़े ने वो सूर्योदय तो शुरू हो जाएंगे, पंचक नहीं है। अज गल करिए राहु काल दी, तो दोपहर दे 12:07 तो लैके दोपहर दे 1:35 तक का समा जड़ा है वो राहु काल दा है। अज दा सब तो शुभ समा, कोई जरूरी काम तुसी करना है, कोई इंपोर्टेंट डिसीजन तुसी लेना है, तो सब तो शुभ समा जड़ा है वो रहेगा शाम दे 4:30 तो लैके शाम दे 5:57 तक। हुण गल करांगे राशिफल दी। एरीज यानी मेष राशि वालों वास्ते सितारे कहते हैं कि नवा हेल्थ रूटीन हुण तुहाडे वास्ते तुहाडे फिटनेस गोल्स नूं अचीव करन वास्ते हेल्प करेगा। सही इन्वेस्टमेंट्स नूं लैके डिसीजनस अपने जरूर जिहड़े है पक्के करने चाहिए ने, क्योंकि उही चीज़ तुहाडी बैंक बैलेंस च इजाफा तुहानूं दिखाणगे। सीनियर्स नूं इंप्रेस करन वास्ते तुसीं जो भी चीज़ां प्लान कर रहे हो तो तुहाडी करियर च तुहाडी ग्रोथ दे वल भी वह चीज़ां सिग्नल जरूर कर रही ने। अपने रिश्ते मजबूती लैके आने वास्ते थोड़ा जा अपनी फीलिंग्स नूं एक्सप्रेस करना सीखना पैना। अज लक्की नंबर थोड़ा रहेगा 7, लक्की कलर रहेगा गोल्डन, ते तुसी उपाय की करना है आदित्य हृदय स्तोत्र दा पाठ करना थोड़े वास्ते रहेगा सब तो शुभ। टॉरस यानी वृषभ राशि वालों वास्ते सितारे कहते हैं कि चंगी बिजनेस डील विच कामयाबी अज तुहानू मिल सकती है, इस करके दिन की शुरुआत ही वधिया न्यूज़ तो करते हैं। बेहतर फिटनेस वास्ते डेली वर्कआउट रूटीन जिहड़ा है उन्हों जरूर मेनटेन रखना है। कोई प्रॉपर्टी जिहड़ी है वो तुहाडे नाम हो सकती है, एनसेस्ट्रल प्रॉपर्टी नूं लैके कोई वाद विवाद चल रहा सी, हुण चीज़ां तुहाडे फेवर च आनगियां। कपल्स कुल मिला के एक दूजे नाल शानदार दिन स्पेंड कर सकेंगे। अज लक्की नंबर थोड़ा रहेगा 5, लक्की कलर रहेगा डार्क ब्लू, तो तुसी उपाय की करना है किसी भी जरूरतमंद शख्स नूं स्पेशली हरे रंग दे कपड़े दा दान देना तुहाडे वास्ते रहेगा सब तो शुभ। जेमिनी यानी मिथुन राशि वालों वास्ते सितारे कहते हैं कि एक्सरसाइज रूटीन जिहड़े है कोई ना कोई तुहानूं किसी मेंटोर या किसी ट्रेनर की हैल्प नाल एक प्लान करना चाहिए। फिटनेस रूटीन दे उत्ते काम करना जरूरी होएगा, ताही वधिया फिटनेस लेवल्स या अपना स्टैमिना तुसी बना सकोगे। आमदनी नूं इंप्रूव करन वास्ते, आमदनी नूं वधाउन वास्ते तुसी जो भी एफर्ट्स कर रहे हो उहदे रिजल्ट्स तुहानूं मिलने शुरू होणगे। कितें किसी भी जरूरत वाली सिचुएशन च तुहानूं अपनी फैमिली जिहड़ी है सपोर्टिव नज़र आएगी। अज जिहड़ा है तुहाडे वेल विशर्स जिहड़े है वह तुहाडे वास्ते काफ़ी अच्छा वर्ड ऑफ माउथ स्प्रैड करनगे, जिहदे कारण तुहानूं वधिया ऑपरचुनिटीज़ भी मिल सकदियां ने। सिंगल्स वास्ते भी अज का दिन वधिया नज़र आ रहा है, किसी लाइक माइंडेड शख्स नाल मुलाकात हो सकती है। अज लक्की नंबर थोड़ा रहेगा 17, लक्की कलर रहेगा ग्रीन, तो तुसी उपाय की करना है किसी भी धर्म स्थल पर पीला कद्दू देके आना थोड़े वास्ते रहेगा सब तो शुभ। कैंसर यानी कर्क राशि वालों वास्ते सितारे कहते हैं कि पास्ट इन्वेस्टमेंट्स तो हुण वधिया लाभ वाली स्थितियां बनदिया हुई नज़र आ रही ने। ये प्रॉफिट्स जिहड़े है तुहानू मिलणगे। किसी जरूरी चीज़ वास्ते तुसी पैसे इकट्ठे कर रहे सी किसी चीज़ की खरीदारी वास्ते, हुण उहदे विच भी तुहानू सक्सैस मिल सकती है। अकैडमिक फ्रंट के उत्ते अपने टीचर्स अपने मेंटोर्स की सलाह नूं बहुत बरीकी नाल ऑब्जर्व करना है ते अप्लाई करना है, क्योंकि उहदे नाल तुहानू वधिया बेनीफिट्स हो सकते हैं। हेल्थ की ओर थोड़ा जिहा ध्यान देने की जरूरत रहेगी, जिन्ना रिलैक्स होकर चलोंगे फिर कितना ना कितने हेल्थ कॉम्प्रोमाइज़ हो जाएगी। किसी धर्मस्थल की यात्रा भी होंदे हुए नज़र आ रही है। ओवरऑल अपने आप में स्पिरिचुअलिटी होर ज़्यादा रुझान अपना वधाने वास्ते दिन अज काफ़ी कामयाब रहेगा। अज लक्की नंबर थोड़ा रहेगा 18, लक्की कलर रहेगा रेड, तो तुसी उपाय की करना है एक तांबे का सुराख वाला पैसा लेना है, किसी भी पवित्र जल नाल धो के मत्थे नाल ला के सारा दिन अपने कोले रखना है, पर्स भी रख सकते हो पॉकेट भी रख सकते हो। लियो यानी सिंह राशि वालों वास्ते सितारे कहते हैं कि ओवरऑल फैमिली नाल एक्सटेंडेड फैमिली नाल फ्रेंड्स नाल रिश्तेदारों नाल मिलके आज मौज मस्ती वाला दिन प्लान किया जा सकता है। अपनी हेल्थ दी फिटनेस नू मेंटेन करन वास्ते वॉक या जॉगिंग तुहानू जरूर शुरू करनी चाहिए है। पुरानी पेमेंट्स कितने फसिया हुई सी रुकिया हुई सी जज थोड़ा जहा फॉलोअप करो तो स्ट्रिक्ट फॉलोअप करो तो पेमेंट्स भी निकल सकती हैं। स्टडी फ्रंट के उत्ते स्टूडेंट्स की तारीफ होने योग नज़र आ रहे हैं। अज लक्की नंबर थोड़ा रहेगा 8, लक्की कलर रहेगा बेज, तो तुसी उपाय की करना है गऊ नूं हरा चारा खवाना तुहाडे वास्ते रहेगा सब तो शुभ। वर्गो यानी कन्या राशि वालों वास्ते सितारे कहते हैं कि एजुकेशन फ्रंट के उत्ते तुसी अपने
ਕੰਪੀਟੀਟਰਸ ਨੂੰ ਪਿੱਛੇ ਛੱਡ ਦੋਗੇ, ਤੁਹਾਡੀ ਪਰਫੋਰਮੈਂਸ ਇੰਪਰੂਵ ਹੋਏਗੀ, ਟੀਚਰਸ ਤੁਹਾਡੇ ਕੋਲੋਂ ਖੁਸ਼ ਰਹਿਣਗੇ, ਆਪ ਵੀ ਤੁਹਾਡਾ ਮੋਰਾਲ ਜਿਹੜਾ ਹੈ ਇੰਪਰੂਵ ਹੋਏਗਾ। ਵਰਕਪਲੇਸ ਦੇ ਉੱਤੇ ਕੋਈ ਜਿਹੜਾ ਹੈ ਤੁਹਾਡੇ ਮੋਢੇ 'ਤੇ ਰੱਖ ਕੇ ਬੰਦੂਕ ਚਲਾਉਣ ਦੀ ਕੋਸ਼ਿਸ਼ ਕਰ ਸਕਦਾ ਹੈ, ਕਿਉਂਕਿ ਕੋਈ ਨਾ ਕੋਈ ਆਪਣੇ ਤੁਹਾਡੇ ਰਸਤੇ ਜਿਹੜਾ ਹੈ ਆਪਣਾ ਕੰਮ ਕਰੇਗਾ। ਇਸ ਕਰਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਅੱਜ ਅਪਲਾਈ ਜ਼ਰੂਰ ਕਰਕੇ ਚੱਲਣਾ। ਕੋਈ ਮਹਿੰਗੀ ਵਸਤੂ ਖਰੀਦਣ ਦਾ ਸਪਨਾ ਅੱਜ ਤੁਹਾਡਾ ਪੂਰਾ ਹੋ ਸਕਦਾ ਹੈ। ਆਪਣੇ ਪਰਸਨਲ ਯੂਜ ਵਾਸਤੇ, ਘਰ ਵਾਸਤੇ ਕੋਈ ਲਗਜ਼ਰੀ ਆਈਟਮ ਤੁਸੀਂ ਖਰੀਦਣਾ ਚਾਹ ਰਹੇ ਸੀ ਤਾਂ ਹੁਣ ਮੁਮਕਿਨ ਹੋਏਗਾ। ਕਿਸੇ ਨੂੰ ਪਸੰਦ ਕਰਦੇ ਹੋ ਤਾਂ ਆਪਣੀ ਦਿਲ ਦੀ ਗੱਲ ਵੀ ਸ਼ੇਅਰ ਕਰ ਸਕਦੇ ਹੋ। ਲਵ ਫਰੰਟ 'ਤੇ ਸਿਤਾਰੇ ਅੱਜ ਮਜ਼ਬੂਤ ਨਜ਼ਰ ਆ ਰਹੇ ਨੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਗ੍ਰੇ, ਅਤੇ ਤੁਸੀਂ ਉਪਾਏ ਕੀ ਕਰਨਾ। ਇੱਕ ਮੁੱਠੀ ਸੌਂਫ ਲਾਲ ਕੱਪੜੇ 'ਚ ਬੰਨ ਕੇ ਆਪਣੇ ਗੱਦੇ ਦੇ ਥੱਲੇ ਸਿਰ ਵਾਲੇ ਪਾਸੇ ਤੁਸੀਂ ਰੱਖ ਦੇਣੀ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਵਰਕਪਲੇਸ ਦੇ ਉੱਤੇ ਬੌਸ ਹੁਣ ਤੁਹਾਡੇ ਕੋਲੋਂ ਇੰਪ੍ਰੈਸਡ ਰਹਿਣਗੇ, ਤੁਹਾਨੂੰ ਕੋਈ ਵੱਡੀ ਇੰਪੋਰਟੈਂਟ ਜ਼ਿੰਮੇਵਾਰੀ ਦੇ ਸਕਦੇ ਨੇ, ਕਿਸੇ ਵੱਡੇ ਪ੍ਰੋਜੈਕਟ ਦਾ ਹਿੱਸਾ ਵੀ ਤੁਹਾਨੂੰ ਬਣਾ ਸਕਦੇ ਨੇ। ਕੋਈ ਪ੍ਰੋਪਰਟੀ ਰਜਿਸਟਰ ਕਰਨ ਵਾਸਤੇ ਦਿਨ ਜਿਹੜਾ ਹੈ ਵਧੀਆ ਨਜ਼ਰ ਆ ਰਿਹਾ ਹੈ। ਕੋਈ ਆਲਰੇਡੀ ਬੁੱਕ ਕੀਤੀ ਪ੍ਰੋਪਰਟੀ ਦਾ ਪੋਜੀਸ਼ਨ ਵੀ ਅੱਜ ਤੁਹਾਨੂੰ ਮਿਲ ਸਕਦਾ ਹੈ। ਜਿਹੜੇ ਫਿਟਨੈਸ ਫਰੀਕਸ ਨੇ ਉਹਨਾਂ ਦੀ ਕੋਸ਼ਿਸ਼ਾਂ ਹੁਣ ਕਾਮਯਾਬ ਰਹਿਣਗੀਆਂ। ਹੈਲਥ ਦੇ ਜੋ ਗੋਲਸ ਤੁਸੀਂ ਅਚੀਵ ਕਰਨਾ ਚਾਹੁੰਦੇ ਸੀ ਉਹ ਹੁਣ ਤੁਹਾਨੂੰ ਮਿਲ ਸਕਦੇ ਨੇ। ਕਿਸੇ ਮਜ਼ੇਦਾਰ ਟ੍ਰਿਪ ਦੀ ਆਉਣ ਵਾਲੇ ਸਮੇਂ 'ਚ ਪਲੈਨਿੰਗ ਵੀ ਕੀਤੀ ਜਾ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 1, ਲੱਕੀ ਕਲਰ ਰਹੇਗਾ ਸੈਫਰਨ ਯਾਨੀ ਕੇਸਰੀਆ, ਅਤੇ ਤੁਸੀਂ ਉਪਾਏ ਕੀ ਕਰਨਾ। ਕੋਸ਼ਿਸ਼ ਕਰਨੀ ਹੈ ਕਿ ਸਨਸੈਟ ਤੋਂ ਬਾਅਦ ਮਿਲਕ ਅਤੇ ਮਿਲਕ ਪ੍ਰੋਡਕਟਸ ਕੰਜ਼ਿਊਮ ਨਹੀਂ ਕਰਨੇ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅਚਾਨਕ ਜਿਹੜੇ ਹੈ ਗੈਸਟ ਤੁਹਾਡੇ ਘਰ ਆ ਸਕਦੇ ਨੇ, ਜਿਹਦੇ ਕਾਰਨ ਤੁਹਾਨੂੰ ਦਿਨ ਦੇ ਪਲਾਨਸ ਜਿਹੜੇ ਹੈ ਉਹ ਫਲੈਕਸੀਬਲ ਰੱਖਣੇ ਚਾਹੀਦੇ ਨੇ, ਉਹਦੇ ਵਿੱਚ ਚੇਂਜਸ ਵੀ ਕਰਨੇ ਪੈ ਸਕਦੇ ਨੇ। ਵਰਕਪਲੇਸ ਦੇ ਉੱਤੇ ਜਿੰਨੇ ਵੀ ਚੈਲੇਂਜਿੰਗ ਸਿਚੁਏਸ਼ਨ ਚੱਲ ਰਹੀਆਂ ਨੇ, ਤੁਸੀਂ ਹੁਣ ਉਹਨਾਂ ਨੂੰ ਜਿਹੜਾ ਹੈ ਹਾਜ਼ਰ ਆਪਣੇ ਹਾਜ਼ਰ ਜਵਾਬ ਨਾਲ, ਹਾਜ਼ਰ ਦਿਮਾਗ ਨਾਲ, ਪ੍ਰੈਜੈਂਸ ਆਫ ਮਾਇੰਡ ਨਾਲ ਤੁਸੀਂ ਪੂਰਾ ਕਰ ਸਕੋਗੇ। ਬੌਸ 'ਤੇ ਦਿੱਤੀ ਗਈ ਰਿਸਪੋਂਸੀਬਿਲਿਟੀਜ਼ ਨੂੰ ਬੜੀ ਸ਼ਿੱਦਤ ਨਾਲ ਤੁਸੀਂ ਨਿਭਾ ਸਕੋਗੇ। ਕੋਈ ਵੱਡੇ ਇਨਵੈਸਟਮੈਂਟ 'ਚ ਪਾਰਟੀਸਪੇਟ ਕਰਨ ਦਾ ਮੌਕਾ ਵੀ ਮਿਲੇਗਾ। ਪੈਸੇ ਨੂੰ ਲੈ ਕੇ ਦਿਨ ਟੋਟਲੀ ਖੁੱਲ੍ਹਾ ਨਜ਼ਰ ਆ ਰਿਹਾ ਅੱਜ। ਰਿਲੇਸ਼ਨਸ਼ਿਪ ਫਰੰਟ ਦੇ ਉੱਤੇ ਕੋਈ ਵੱਡਾ ਮੋੜ ਆਉਣ ਦੀ ਉਮੀਦ ਵੀ ਅੱਜ ਕੀਤੀ ਜਾ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਵਾਈਟ, ਅਤੇ ਤੁਸੀਂ ਉਪਾਏ ਕੀ ਕਰਨਾ। 10 ਸਾਲ ਤੋਂ ਛੋਟੀ ਕੰਜਕ ਨੂੰ ਕੁਛ ਮਿੱਠਾ ਖਵਾ ਕੇ ਪੈਰ ਛੂ ਕੇ ਆਸ਼ੀਰਵਾਦ ਜ਼ਰੂਰ ਲੈਣਾ ਅੱਜ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਰੈਗੂਲਰ ਵਰਕਆਊਟ ਅਤੇ ਹੈਲਦੀ ਲਾਈਫ ਸਟਾਈਲ ਤੋਂ ਇੱਕ ਤੁਹਾਡੇ ਵਾਸਤੇ ਗੂੜ ਮੰਤਰ ਜਿਹੜਾ ਹੈਗਾ ਉਹ ਬਣੇਗਾ ਤੁਹਾਡੀ ਆਪਣੀ ਫਿਟਨੈਸ ਨੂੰ ਮੇਨਟੇਨ ਰੱਖਣ ਵਾਸਤੇ। ਆਫਿਸ ਵਿੱਚ ਆਪਣੀ ਰਿਸਪੋਂਸੀਬਿਲਿਟੀਜ਼ ਦੇ ਇਲਾਵਾ ਵੀ ਤੁਹਾਨੂੰ ਰਿਸਪੋਂਸੀਬਿਲਿਟੀਜ਼ ਅੱਜ ਦਿੱਤੀਆਂ ਜਾ ਸਕਦੀਆਂ ਨੇ। ਹੋ ਸਕਦਾ ਹੈ ਕਿ ਬੌਸ ਦੀ ਗੈਰ ਹਾਜ਼ਰੀ 'ਚ ਜਾਂ ਫਿਰ ਕੁਲੀਗ ਦੇ ਜਿਹੜਾ ਹੈ ਅਨਅਵੇਲੇਬਲ ਹੋਣ ਦੇ ਕਾਰਨ ਉਹਨਾਂ ਦਾ ਕੰਮ ਵੀ ਅੱਜ ਤੁਹਾਨੂੰ ਕਰਨਾ ਪਵੇ। ਲੰਬੇ ਸਮੇਂ ਤੋਂ ਬਾਅਦ ਹੁਣ ਵਕੇਸ਼ਨ ਦੀ ਪਲੈਨਿੰਗ ਜਿਹੜੀਆਂ ਨੇ ਕੀਤੀ ਜਾ ਸਕਦੀਆਂ ਨੇ। ਆਉਣ ਵਾਲੇ ਸਮੇਂ 'ਚ ਜੇ ਤੁਸੀਂ ਕਿਤੇ ਘੁੰਮਣ ਜਾਣਾ, ਉਹ ਤੋਂ ਜੁੜੀ ਹੋਈ ਬੁਕਿੰਗਸ ਨੂੰ ਅੱਜ ਪ੍ਰੀ ਪਲਾਨ ਕੀਤਾ ਜਾ ਸਕਦਾ ਹੈ। ਕੁਛ ਲੋਕ ਆਪਣੀ ਨਵੀਂ ਪ੍ਰੋਪਰਟੀ ਨੂੰ ਸ਼ੁਰੂ ਕਰਨ ਵਾਸਤੇ ਜਾਂ ਨਵੀਂ ਪ੍ਰੋਪਰਟੀ ਸ਼ਿਫਟ ਹੋਣ ਵਾਸਤੇ ਐਕਸਾਈਟਡ ਰਹਿ ਸਕਦੇ ਨੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 9, ਲੱਕੀ ਕਲਰ ਰਹੇਗਾ ਮੈਜੈਂਟਾ, ਅਤੇ ਤੁਸੀਂ ਉਪਾਏ ਕੀ ਕਰਨਾ। ਕੋਸ਼ਿਸ਼ ਕਰਨੀ ਹੈ ਕਿ ਘੱਟੋ ਘੱਟ ਇੱਕ ਟਾਈਮ ਦਾ ਖਾਣਾ ਤੁਸੀਂ ਸਿਰ ਢੱਕ ਕੇ ਖਾਣਾ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅਕੈਡਮਿਕ ਫਰੰਟ ਦੇ ਉੱਤੇ ਹੁਣ ਤੁਸੀਂ ਆਪਣੀ ਪਹਿਚਾਣ ਬਣਾ ਸਕੋਗੇ। ਕਿਸੇ ਕੰਪੀਟੀਸ਼ਨ ਇਗਜ਼ਾਮ ਦੀ ਤਿਆਰੀ ਕਰ ਰਹੇ ਹੋ, ਕਿਸੇ ਟੈਸਟ ਦਾ ਤੁਸੀਂ ਅੱਜ ਅਪੀਅਰ ਕਰ ਰਹੇ ਹੋ, ਅਤੇ ਤੁਹਾਡੇ ਰਿਜ਼ਲਟ ਜਿਹੜੇ ਨੇ ਉਹ ਵਧੀਆ ਆਉਣਗੇ। ਐਕਟਿਵ ਲਾਈਫ ਸਟਾਈਲ ਵਧੀਆ ਹੈਲਥ ਦੀ ਔਰ ਇਸ਼ਾਰਾ ਕਰ ਰਹੀ ਹੈ। ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਜਿੰਨਾ ਤੁਸੀਂ ਆਪਣੇ ਆਪ ਨੂੰ ਐਕਟਿਵ ਰੱਖੋ, ਤੁਹਾਡੀ ਸਿਹਤ ਓਨੀ ਹੀ ਫਿੱਟ ਰਹੇਗੀ। ਆਪਣੀ ਕਮੀਆਂ ਦੇ ਉੱਤੇ ਕੰਮ ਕਰਨ ਵਾਲਾ ਦਿਨ ਹੈ। ਆਪਣੀ ਵੀਕਨੈਸਿਸ ਨੂੰ ਪਹਿਚਾਨਣਾ ਹੈ, ਲਿਖਣਾ ਹੈ, ਅਤੇ ਉਹਨਾਂ ਨੂੰ ਸਟਰੈਂਥ ਕਿੱਦਾਂ ਬਣਾਇਆ ਜਾ ਸਕੇ ਇਹਦੇ ਵਾਸਤੇ ਆਪਣਾ ਇੱਕ ਗ੍ਰਾਫ ਜ਼ਰੂਰ ਤਿਆਰ ਕਰਨਾ ਚਾਹੀਦਾ ਹੈ। ਪਾਰਟਨਰ ਦੀ ਦਾ ਸਪੋਰਟ ਹੁਣ ਤੁਹਾਨੂੰ ਮਿਲੇਗਾ। ਪਾਰਟਨਰ ਪਹਿਲਾਂ ਨਾਲੋਂ ਜ਼ਿਆਦਾ ਤੁਹਾਡੇ ਉੱਤੇ ਹੁਣ ਟਰੱਸਟ ਕਰ ਸਕਣਗੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਪਿੰਕ, ਅਤੇ ਤੁਸੀਂ ਉਪਾਏ ਕੀ ਕਰਨਾ। ਪਕਸ਼ੀਆਂ ਨੂੰ ਇੱਕ ਮੁੱਠੀ ਬਾਜਰਾ ਪਵਾਉਣਾ ਅਤੇ ਨਾਲ ਉਹਨਾਂ ਵਾਸਤੇ ਪੀਣ ਦਾ ਪਾਣੀ ਰੱਖਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਫਾਈਨੈਂਸ਼ਲੀ ਕੰਡੀਸ਼ਨਸ ਨੂੰ ਹੁਣ ਮਜ਼ਬੂਤ ਕਰਨ ਵਾਸਤੇ ਤੁਹਾਨੂੰ ਕੁਛ ਸਟੈਪਸ ਜਿਹੜੇ ਹੈ ਉਹ ਲੈਣੇ ਪੈਣਗੇ। ਕਿਸੇ ਚੰਗੇ ਫਾਈਨੈਂਸ਼ੀਅਲ ਕੰਸਲਟੈਂਟ ਨਾਲ ਜੇ ਬੈਠਿਆ ਜਾਵੇ, ਆਪਣੇ ਫਾਈਨੈਂਸਿਸ ਨੂੰ ਡਿਸਕਸ ਕੀਤਾ ਜਾਵੇ, ਅਤੇ ਤੁਹਾਡੇ ਸਭ ਵਾਸਤੇ ਜਿਹੜਾ ਹੈ ਉਹ ਬਿਹਤਰ ਚੀਜ਼ਾਂ ਨਿਕਲ ਕੇ ਆਉਣਗੀਆਂ। ਪੋਜ਼ੀਟਿਵ ਸੋਚ ਰੱਖਣ ਨਾਲ ਪੋਜ਼ੀਟਿਵ ਰਿਜ਼ਲਟਸ ਵੀ ਜ਼ਰੂਰ ਮਿਲਣਗੇ। ਇਮੋਸ਼ਨਲ ਸਪੋਰਟ ਵਾਸਤੇ ਬਾਹਰ ਜਿਹੜਾ ਹੈ ਉਹ ਦੂਜਿਆਂ ਵੱਲ ਜਿਹੜਾ ਹੈ ਉਹ ਦੂਜਿਆਂ ਤੋਂ ਉਮੀਦ ਰੱਖਣਾ ਸਹੀ ਤਰੀਕਾ ਨਹੀਂ ਹੋਏਗਾ। ਪਹਿਲਾਂ ਆਪਣੇ ਮਨ ਨੂੰ ਆਪ ਸਟਰੋਂਗ ਕਰਨਾ ਜ਼ਰੂਰੀ ਹੈ। ਵਰਕਪਲੇਸ ਦੇ ਉੱਤੇ ਆਪਣੇ ਕੰਪੀਟੀਟਰਸ ਕੋਲੋਂ ਤੁਸੀਂ ਬਿਹਤਰ ਪਰਫੋਰਮ ਕਰ ਸਕੋਗੇ, ਇਸ ਵਾਸਤੇ ਅਨਨੈਸੈਸਰੀ ਇਨਸਿਕਿਉਰਿਟੀਜ਼ ਨੂੰ ਆਪਣੇ ਅੰਦਰ ਨਹੀਂ ਆਉਣ ਦੇਣਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਔਰੇਂਜ, ਅਤੇ ਤੁਸੀਂ ਉਪਾਏ ਕੀ ਕਰਨਾ। ਕਿਸੇ ਵੀ ਧਰਮਸ਼ਾਲਾ 'ਚ 2 ਬਿਸਤਰਿਆਂ ਦਾ ਦਾਨ ਦੇਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ।
ਬਜਟ ਤੋਂ ਬਾਹਰ ਜਾਂ ਬਜਟ ਤੋਂ ਜ਼ਿਆਦਾ ਕੋਈ ਮਹਿੰਗੀ ਆਈਟਮ ਅੱਜ ਜਿਹੜਾ ਹੈ ਖਰੀਦਣ ਨੂੰ ਵਿਚਾਰ ਬਣੇਗਾ। ਹੁਣ ਇਸ ਚੀਜ਼ ਨੂੰ ਫਾਈਨੈਂਸ਼ਲੀ ਕਿੱਦਾਂ ਮੈਨੇਜ ਕਰਨਾ ਹੈ, ਕੋਈ ਸਟ੍ਰੈਸ ਨਹੀਂ ਲੈਣ ਦੀ ਜ਼ਰੂਰਤ, ਹੋ ਜਾਏਗਾ। ਬਟ ਆਪਣੀ ਚਾਹ, ਆਪਣੀ ਮਨ ਦੀ ਇੱਛਾ ਪੂਰੀ ਕਰਨ ਵਾਸਤੇ ਦੇਣਾ ਜੋ ਵਧੀਆ ਨਜ਼ਰ ਆ ਰਿਹਾ। ਚੰਗੀ ਸਿਹਤ ਵਾਸਤੇ ਵਰਕਆਊਟ ਕਰਨਾ ਜ਼ਰੂਰੀ ਹੈ, ਸਿਰਫ ਡਾਇਟ ਦੇ ਉੱਤੇ ਇਕੱਲਾ ਫੋਕਸ ਨਹੀਂ ਕਰਕੇ ਚੱਲਣਾ। ਵਰਕ ਪਲੇਸ ਦੇ ਉੱਤੇ ਦਿੱਤੇ ਗਏ ਕਈ ਟਾਸਕ ਜਿਹੜੇ ਹੈ ਉਹ ਤੁਹਾਡੇ ਤੁਸੀਂ ਆਪਣੇ ਬੌਸ ਦੇ ਤਸੱਲੀ ਦੇ ਅਕੋਰਡਿੰਗਲੀ ਪੂਰੇ ਕਰ ਸਕੋਗੇ। ਮਲਟੀ ਟਾਸਕਿੰਗ ਕੈਪੇਬਿਲਿਟੀਜ਼ ਦੀ ਤੁਹਾਡੀ ਤਾਰੀਫ ਹੋ ਸਕਦੀ ਹੈ। ਅੱਜ ਪ੍ਰੋਪਰਟੀ ਸੰਬੰਧਿਤ ਅਚਾਨਕ ਕੋਈ ਵੱਡਾ ਫੈਸਲਾ ਵੀ ਲੈਣਾ ਪੈ ਸਕਦਾ, ਇਸ ਕਰਕੇ ਆਪਣੇ ਆਪ ਨੂੰ, ਆਪਣੇ ਮਨ ਨੂੰ ਸਟਰੋਂਗ ਕਰਕੇ ਚੱਲਣਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 5, ਲੱਕੀ ਕਲਰ ਰਹੇਗਾ ਕ੍ਰੀਮ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮ ਸਥਲ 'ਤੇ ਘਰੋਂ ਨੰਗੇ ਪੈਰ ਜਾ ਕੇ ਮੱਥਾ ਜ਼ਰੂਰ ਟੇਕ ਕੇ ਆਉਣਾ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ, ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।